नजरिया पाकिस्तान ट्रस्ट एक कौमी इलमी ते तहकीकी अदारा है जिन्हों कायदे आजम ते इलामा इकबाल दे नजरिया पाकिस्तान दे वधा दे लई बनाया गया सी। एदे बानी चेयरमैन साबिक वजीरे आला पंजाब गुलाम हैदर वाई हन जिन्हां ने 1992 विच इस इदारे दी नींह पाई। असलाम अलैकुम, अज तुसी मैनू देख रहे हो कि मैं FM 95 दे प्लेटफॉर्म तो और प्लाक टीवी दे प्लेटफॉर्म तो इस वक्त मौजूद हैगी नजरिया पाकिस्तान ट्रस्ट विच और अज असीं तुहानू विजिट करावांगे नजरिया पाकिस्तान ट्रस्ट दा और तुहानू दसांगे कि नजरिया पाकिस्तान ट्रस्ट दे विच ऐसी की चीज़ां आईयां ने जिन्हें तहरीके पाकिस्तान दी सारी यादाश्तां नू संभाल के रखा होया। और इस वक्त मैं खड़ी हुई हाँ एक ऐसी मोन्यूमेंट दे कोल, एक ऐसी चीज़ दे कोल जो कि है कायदे आजम मोहम्मद अली जिन्ना दी कुर्सी जिहदे उपर वह तशरीफ फरमा सन, हमेशा बैठते होंगे सन। और तुहानू असीं तारुफ थोड़ा जिहा देने के ओ कुर्सी की ही गया, किस तरह दिखती है, तुसी भी देखो और इनू इंजॉय करो। इस इदारे राही तहरीके पाकिस्तान विच हिस्सा लैन वालियां दी यादाश्तां नूं भी महफूज कीता गया है। इस वक्त मैं नजरिया पाकिस्तान ट्रस्ट की तहरीके पाकिस्तान गैलरी दे विच मौजूद हाँ जिथे कायदे आजम मोहम्मद अली जिन्ना दी बहुत सारिया ऐसिया तस्वीरां ना दे इंजॉय करोगे और देखो कि किस तरह कायदे आजम मोहम्मद अली जिन्ना ने अपनी जिंदगी पाकिस्तान दे लई वक्फ की। और इस वक्त मैं खलोती हुई हाँ बादशाही मस्जिद के एक मोन्यूमेंट के करीब, एक ऐसा मॉडल हैगा वे तुसी देख सकते हो कि बादशाही मस्जिद पूरी दी पूरी एदे विच नजर आ रही है और बहुत ही खूबसूरत किस्म का मॉडल है। तुहाडा जो भी नजरिया पाकिस्तान ट्रस्ट का विजिट करना हो चीज़ा नू जरूर इंजॉय करना। एक होर चीज़ मैं तुहानू दिखानी हाँ, देखोगे तुसी के मीनारे पाकिस्तान का नक्शा भी इत्थे मौजूद है एक मॉडल के तौर पर, जिन्हों के ए पुराना जेड़ा भी नक्शा हैगा सी वो हैगा वे, लेकिन अजकल इनू ग्रेटर इकबाल पार्क बोला जाता है और उसका नक्शा थोड़ा जहा चेंज हो गया होया, लेकिन ए बहुत ही खूबसूरत है। जो पहले वाला नक्शा सी ए ओ है, इनू भी देखो और इंजॉय करो। एदे वाई हाल विच तहरीके आजादी पाकिस्तान के हवाले नाल तकरीबात का भी एहतमाम किया जाता है। इस वक्त असं नजरिया पाकिस्तान ट्रस्ट की उस लाइब्रेरी के मौजूद हाँ जो कि है डॉक्टर नज़ीर कैसर लाइब्रेरी के नाम नाल, और अंदर जाने और जाके तुहानू दिखाने कि लाइब्रेरी कैसी नजर आती है।
बिस्मिल्लाहिर्रहमानिर्रहीम। मेरा नाम नाहिद इमरान गिल है, मैं सेक्रेटरी हाँ नज़िया पाकिस्तान ट्रस्ट का। नज़िया पाकिस्तान ट्रस्ट एक कौमी अदारा है जिहड़ा लाहौर दे विच इहदा हैड ऑफिस है। इहनूं कायम किया गया 1992 दे विच, उदों दे वज़ीर आला गुलाम हैदर वाई साहब ने तहरीक पाकिस्तान के कारकुनान के नाल मिलकर इहदी बुनियाद रखी। इन्हां दे विचों तहरीके पाकिस्तान कारकुनान दे विचों डॉक्टर मजीद निज़ामी साहब जिहड़े ने ਉਹ ਇਹਨਾਂ ਦੇ ਸਭ ਦੇ ਅੱਗੇ ਮੋਹਰੀ ਸਨ। ਉਹਨਾਂ ਨੇ ਨਾਲ ਲੱਗ ਕੇ ਗੁਲਾਮ ਹੈਦਰ ਵਾਈ ਸਾਹਿਬ ਨੂੰ ਇਹ ਸਾਰਾ ਐਡਵਾਈਸ ਕੀਤਾ ਕਿ ਇੱਕ ਅਦਾਰਾ ਬਣਾਇਆ ਜਾਵੇ ਜਿਹਦਾ ਮਕਸਦ ਹੋਏਗਾ ਆਉਣ ਵਾਲੀਆਂ ਨਸਲਾਂ ਨੂੰ ਪਾਕਿਸਤਾਨ ਬਣਾਉਣ ਦੇ ਮਕਾਸਦ ਦੱਸਣਾ, ਪਾਕਿਸਤਾਨ ਦੀ ਬੁਨਿਆਦ ਦੇ ਮੁਤਲਿਕ ਦੱਸਣਾ, ਪਾਕਿਸਤਾਨ ਦੇ ਨਜ਼ਰੀਏ ਦੇ ਮੁਤਲਿਕ ਦੱਸਣਾ ਕਿ ਪਾਕਿਸਤਾਨ ਕਿਉਂ ਬਣਾਇਆ ਗਿਆ। ਅਲਹਮਦੁਲਿਲਾ ਅਸੀਂ ਉਸੇ ਜਜ਼ਬੇ ਦੇ ਨਾਲ ਜਿਹੜਾ ਕਿ ਉਹਨਾਂ ਕਾਰਕੁਨਾਨ ਦਾ ਜਜ਼ਬਾ ਸੀ ਉਹਦੇ ਨਾਲ ਇਸ ਅਦਾਰੇ ਨੂੰ ਚਲਾ ਰਹੇ ਹਾਂ। ਸਾਡੇ ਬਹੁਤ ਸਾਰੇ ਵਿੰਗ ਨੇ ਜਿਹੜੇ ਕਿ ਨਵੀਂ ਨਸਲ ਨੂੰ ਔਰ ਇਸ ਅਦਾਰੇ ਦੇ ਮਕਾਸਦ ਤੋਂ ਆਗਾਹ ਕਰਨ ਲਈ ਕੰਮ ਕਰਦੇ ਪਏ ਨੇ। ਸਾਡਾ ਸਭ ਤੋਂ ਇਫੈਕਟਿਵ ਪ੍ਰੋਗਰਾਮ ਹੈ ਜਿਹੜਾ 2008 ਦੇ ਵਿੱਚ ਅਸੀਂ ਸ਼ੁਰੂ ਕੀਤਾ, ਉਹਦਾ ਨਾਂ ਹੈ ਪਾਕਿਸਤਾਨ ਆ ਗਈ ਪ੍ਰੋਗਰਾਮ। ਇਹਦੇ ਤਹਿਤ ਅਸੀਂ ਮੋਬਾਈਲ ਯੂਨਿਟ ਨੇ ਸਾਡੇ 5 ਜਿਹੜੇ ਮੁਖਤਲਿਫ ਅਦਾਰਿਆਂ ਦੇ ਵਿੱਚ ਰੋਜ਼ ਜਾਂਦੇ ਨੇ ਔਰ ਬੱਚਿਆਂ ਨੂੰ ਦੋ ਕੌਮੀ ਨਜ਼ਰੀਆ ਦੇ ਮੁਤਾਲਿਕ, ਪਾਕਿਸਤਾਨ ਬਣਾਉਣ ਦੇ ਮੁਕਾਸਦ ਦੇ ਮੁਤਾਲਿਕ, ਤਹਿਰੀਕ ਪਾਕਿਸਤਾਨ ਦੇ ਮੁਤਾਲਿਕ ਔਰ ਮਸ਼ਾਹਿਰੇ ਤਹਿਰੀਕ ਪਾਕਿਸਤਾਨ ਦੇ ਮੁਤਾਲਿਕ ਦੱਸਦੇ ਨੇ। ਉਸ ਤੋਂ ਇਲਾਵਾ ਅਸੀਂ ਦੋ ਅਦਾਰੇ ਆਪਣੇ ਕੋਲ ਲੈ ਕੇ ਆਉਂਦੇ ਹਾਂ ਰੋਜ਼ ਆਪਣੀ ਟਰਾਂਸਪੋਰਟ 'ਤੇ। ਇੱਕ ਸਾਡਾ ਜਿਹੜਾ ਦਫ਼ਤਰ ਮਾਲ ਰੋਡ 'ਤੇ ਹੈਗਾ, ਐਵਾਨੇ ਕਾਰਕੁਨਾਨ ਤਹਿਰੀਕ ਪਾਕਿਸਤਾਨ, ਉੱਥੇ ਵਿਜ਼ਿਟ ਕਰਦੇ ਨੇ। ਇੱਥੇ ਤਹਿਰੀਕ ਪਾਕਿਸਤਾਨ ਦੀ ਗੈਲਰੀ ਹੈ, ਬੱਚਿਆਂ ਨੂੰ ਤਹਿਰੀਕ ਪਾਕਿਸਤਾਨ ਤਸਵੀਰਾਂ ਦੇ ਨਾਲ ਦਿਖਾਈ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਦਸਤਾਵੇਜ਼ੀ ਫਿਲਮ ਦਿਖਾਈ ਜਾਂਦੀ ਹੈ ਜਿਹਦੇ 'ਚ ਉਹ ਪੂਰੀ ਤਹਿਰੀਕ ਪਾਕਿਸਤਾਨ ਨੂੰ ਚੱਲਦਿਆਂ ਫਿਰਦਿਆਂ ਦੇਖਦੇ ਨੇ। ਔਰ ਉਸ ਤੋਂ ਬਾਅਦ ਇੱਕ ਉਹਨਾਂ ਦਾ ਲੈਕਚਰ ਹੁੰਦਾ ਹੈ, ਉਹਨਾਂ ਨੂੰ ਕੁਐਸਚਨ ਆਨਸਰ ਸੈਸ਼ਨ ਹੁੰਦਾ ਹੈ, ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਵਾਪਸ ਅਸੀਂ ਡਰੋਪ ਕਰਦੇ ਹਾਂ। ਸੇਮ ਇਸੇ ਤਰ੍ਹਾਂ ਹੀ ਸਾਡੇ ਦੂਸਰਾ ਪ੍ਰੈਮਿਸਿਸ, ਦੂਸਰਾ ਆਫਿਸ ਸਾਡਾ ਐਵਾਨੇ ਕਾਇਦੇ ਆਜ਼ਮ ਹੈ ਜੋਹਰ ਟਾਊਨ। ਉਹ ਸਾਰੇ ਏਰੀਏ ਦੇ ਬੱਚਿਆਂ ਨੂੰ ਉੱਥੇ ਅਸੀਂ ਬੁਲਾਉਂਦੇ ਹਾਂ, ਉੱਥੇ ਅਸੀਂ ਉਹਨਾਂ ਨੂੰ ਸੇਮ ਪ੍ਰੋਗਰਾਮ ਪਾਕਿਸਤਾਨ ਆ ਗਏ ਪ੍ਰੋਗਰਾਮ ਕਰਦੇ ਹਾਂ। ਇਸ ਤੋਂ ਇਲਾਵਾ ਟੀਚਰਸ ਟ੍ਰੇਨਿੰਗ ਪ੍ਰੋਗਰਾਮ ਸਾਡੇ ਕੋਲ ਹੁੰਦੇ ਨੇ ਤਾਂ ਕਿ ਟੀਚਰਸ ਜਾ ਕੇ ਆਪਣੇ ਅਦਾਰਿਆਂ ਦੇ ਵਿੱਚ ਬੱਚਿਆਂ ਨੂੰ ਸਾਡੇ ਨਜ਼ਰੀਏ ਤੋਂ ਆਗਾਹ ਕਰਨ। ਉਸ ਤੋਂ ਇਲਾਵਾ ਪ੍ਰੋਫੈਸ਼ਨਲ ਟ੍ਰੇਨਿੰਗਸ ਦੇ ਵਾਸਤੇ ਜਿੰਨੇ ਵੀ ਪ੍ਰੋਫੈਸ਼ਨਸ ਨੇ, ਸਪੋਜ਼ ਡਾਕਟਰਸ ਨੇ, ਇੰਜੀਨੀਅਰਸ ਨੇ, ਬੈਂਕਰਸ ਨੇ, ਇਸ ਤਰ੍ਹਾਂ ਦੇ ਲੋਕ ਜਿਹੜੇ ਨੇ, ਇਹਨਾਂ ਦੀਆਂ ਜਿਹੜੀਆਂ ਔਰਗਨਾਈਜੇਸ਼ਨ ਨੇ ਉਹ ਆਪਣੇ ਆਪਣੇ ਸਟਾਫ ਨੂੰ ਸਾਡੇ ਕੋਲ ਲੈ ਕੇ ਆਉਂਦੀਆਂ ਨੇ। ਉਹਨਾਂ ਦੇ ਵਾਸਤੇ ਵੀ ਇੱਕ ਦਿਨ ਦਾ ਸਾਡੇ ਕੋਲ ਪ੍ਰੋਗਰਾਮ ਹੁੰਦਾ, ਉਹ ਅਸੀਂ ਕਰਨੇ। ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਕੌਮੀ ਦਿਨ ਨੇ, 14 ਅਗਸਤ 23 ਮਾਰਚ ਸਾਡੇ ਮਸ਼ਾਹੀਰ ਦੇ ਦਿਨ ਨੇ, ਉਹ ਸਾਰੇ ਅਸੀਂ ਇੱਥੇ ਸੈਲੀਬ੍ਰੇਟ ਕਰਨੇ ਹਾਂ ਆਪਣੇ ਬੱਚਿਆਂ ਦੇ ਨਾਲ, ਆਪਣੇ ਤਹਿਰੀਕ ਪਾਕਿਸਤਾਨ ਦੇ ਕਾਰਕੁਨਾਂ ਦੇ ਨਾਲ ਅਤੇ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ। ਅਲਹਮਦੁਲਿਲਾ ਨਜ਼ਰੀਆ ਪਾਕਿਸਤਾਨ ਟਰੱਸਟ ਨੇ ਪਾਕਿਸਤਾਨ ਦੀ ਬੁਨਿਆਦ ਨਈ ਨਸਲ ਨੂੰ ਦੱਸਣ ਦਾ ਜਿਹੜਾ ਬੇੜਾ ਉਠਾਇਆ ਉਹਦੇ 'ਚੋਂ ਕਾਮਯਾਬ ਹੈ ਔਰ ਬੜੀ ਆਪਣੇ ਜਜ਼ਬੇ ਦੇ ਨਾਲ ਉਹ ਕੰਮ ਕਰ ਰਿਹਾ। ਸਾਡਾ ਪਬਲੀਕੇਸ਼ਨ ਵਿੰਗ ਹੈ, ਉੱਥੇ ਸਾਡਾ ਆਪਣਾ ਲਿਟਰੇਚਰ ਛਾਇਆ ਹੁੰਦਾ, ਸਾਡਾ ਮੀਡੀਆ ਵੀ ਹੈ, ਇਸੇ ਤਰ੍ਹਾਂ ਸੋਸ਼ਲ ਮੀਡੀਆ ਚੈਨਲ ਵੀ ਹੈ ਮਾਈ ਪਾਕਿਸਤਾਨ ਦੇ ਨਾਂ ਤੋਂ, ਉਹਦੇ 'ਤੇ ਸਾਡੀ ਤਸ਼ਹੀਰ ਹੁੰਦੀ ਹੈ, ਸਾਰਾ ਪ੍ਰੋਪੋਗੰਡਾ ਇਹਦਾ ਹੁੰਦਾ। ਅਤੇ ਅਲਹਮਦੁਲਿਲਾ ਅਸੀਂ ਬੜੇ ਜਜ਼ਬੇ ਦੇ ਨਾਲ ਇਹ ਕੰਮ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਅੱਗੇ ਵੀ ਇਸੇ ਜਜ਼ਬੇ ਦੇ ਨਾਲ ਚਲਾਵਾਂਗੇ ਔਰ ਇਸ ਅਦਾਰੇ ਨੂੰ ਮਜ਼ੀਦ ਤਰੱਕੀ ਦਾ।